ਚੰਡੀਗੜ੍ਹ ਆਯੁਰਵੇਦ ਸੈਂਟਰ ਤੋਂ ਵੈਦ ਜਗਜੀਤ ਸਿੰਘ। ਸਰਦੀ ਰਿਤੂ ਦੇ ਵਿੱਚ ਇੱਕ ਸਾਡਾ ਗਲਾ ਬੜਾ ਖਰਾਬ ਹੁੰਦਾ ਹੈਗਾ, ਥੋੜਾ ਜਿਹਾ ਵੀ ਠੰਡਾ ਗਰਮ ਖਾਣ ਨਾਲ ਜਾਂ ਵੈਸੇ ਵੀ ਕਿਉਂਕਿ ਡਰਾਈਨੈਸ ਹੋ ਜਾਂਦੀ ਹੈ ਬੋਡੀ ਦੇ ਵਿੱਚ। ਬਹੁਤ ਸਾਰੇ ਲੋਕਾਂ ਦਾ ਗਲਾ ਬੜਾ ਸੈਂਸਿਟਿਵ ਹੁੰਦਾ ਹੈਗਾ ਤੇ ਉਹ ਜਲਦੀ ਖਰਾਬ ਹੋ ਜਾਂਦਾ ਹੈ। ਇਹਦੇ ਵਾਸਤੇ ਮਲੱਠੀ ਔਰ ਕਾਲੀ ਮਿਰਚ ਬਹੁਤ ਹੀ ਇਫੈਕਟਿਵ ਨੇਗੇ। ਜੇ ਮੰਨ ਲਓ ਤੁਹਾਨੂੰ ਕੋਈ ਜ਼ਿਆਦਾ ਇਨਫੈਕਸ਼ਨ ਨਹੀਂ ਹੋਏ, ਹਜੇ ਸਟਾਰਟ ਹੋਈ ਹੈ, 1-2 ਵਾਰ ਦਿਨ ਦੇ ਵਿੱਚ ਸਾਬਤ ਕਾਲੀ ਮਿਰਚ ਗਲੇ ਵਿੱਚ ਰੱਖ ਕੇ ਚੂਸ ਸਕਦੇ ਹੋ। ਔਰ ਸੇਮ ਮਲੱਠੀ ਦਾ ਪਾਊਡਰ ਜਾਂ ਸਾਬਤ ਮਲੱਠੀ ਵੀ ਗਲੇ ਵਿੱਚ ਰੱਖ ਕੇ ਤੁਸੀਂ ਉਹਦਾ ਇਸ ਗਲੇ ਦੇ ਦਰਦ ਤੋਂ ਜਾਂ ਗਲੇ ਦੇ ਖਰਾਬ ਹੋਣ ਤੋਂ ਆਪਦੇ ਆਪ ਨੂੰ ਠੀਕ ਰੱਖ ਸਕਦੇ ਹੋ। ਇੱਕ ਹੋਰ ਇਹਦਾ ਬੜਾ ਆਸਾਨ ਤਰੀਕਾ ਹੈਗਾ, ਜੇ ਤੁਸੀਂ ਪੀਸ ਕੇ ਰੱਖ ਲਓ ਦੋਨਾਂ ਨੂੰ, ਤਾਂ 1 ਚੁਟਕੀ ਮਲੱਠੀ 1 ਚੁਟਕੀ ਕਾਲੀ ਮਿਰਚ ਨੂੰ ਅੱਧਾ ਚਮਚ ਸ਼ਹਿਦ 'ਚ ਮਿਲਾ ਕੇ ਲੈ ਲਓ, ਤਾਂ ਜੇ ਥੋੜ੍ਹੀ ਬਹੁਤ ਕਫ ਹੈਗੀ, ਖਾਂਸੀ ਵੀ ਹੈ, ਉਹ ਵੀ ਇਹਦੇ ਨਾਲ ਠੀਕ ਹੋ ਜਾਏ। ਧੰਨਵਾਦ।